ਸਵਰਨ ਸਿੰਘ ਬੰਗਾ ਪ੍ਰਧਾਨ ਜੁਆਇੰਟ ਐਕਸ਼ਨ ਕਮੇਟੀ ਰਜਿੰਦਰਾ ਹਸਪਤਾਲ ਮੈਡੀਕਲ ਕਾਲਜ ਸਰ ਦੱਸੋ ਜਿਹੜੀ ਪ੍ਰੈਸ ਵਾਰਤਾ ਰੱਖੀ ਹੈ ਤੁਸੀਂ ਕੀ ਮੁੱਦਾ ਜੀ ਅੱਜ ਜਿਹੜਾ ਸਾਡਾ ਮੁੱਖ ਇਸ਼ੂ ਹੈ ਜੀ ਇਹ ਪੰਜਾਬ ਸਰਕਾਰ ਦੇ ਹਦਾਇਤਾਂ ਦੇ ਉਲਟ ਜਾ ਕੇ ਸਾਡਾ ਜਿਹੜਾ ਅਧਿਕਾਰੀ ਨੇ ਸਾਡੇ ਜਿਹੜੇ ਉਹ ਆਊਟਸੋਰਸ ਭਰਤੀ ਕਰ ਰਿਹਾ ਜਦੋਂ ਕਿ 2021 ਦੇ ਵਿੱਚ 21-22 ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਚਿੱਠੀ ਜਾਰੀ ਕੀਤੀ ਸੀ ਵੀ ਕੋਈ ਵੀ ਭਰਤੀ ਆਊਟਸੋਰਸ ਨਹੀਂ ਹੋਏਗੀ ਅਤੇ ਪੰਜਾਬ ਸਰਕਾਰ ਇਸ ਗੱਲ ਲਈ ਵਚਨਬੱਧ ਸੀਗੀ ਵੀ ਅਸੀਂ ਜਿਹੜਾ ਹੈਗਾ ਸਾਰੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਪਰੰਤੂ ਸਾਡੇ ਰਜਿੰਦਰਾ ਹਸਪਤਾਲ ਦੇ ਵਿੱਚ ਜੇ ਮੈਂ ਇਕੱਲੇ ਰਜਿੰਦਰਾ ਹਸਪਤਾਲ ਦੀ ਗੱਲ ਕਰਾਂ ਤਾਂ ਲਗਭਗ 125 ਬੰਦੇ ਜਿਹੜੇ ਹੈਗੇ ਆ ਕੰਟਰੈਕਟ 'ਤੇ ਕੰਮ ਕਰ ਰਹੇ ਔਰ 104 ਬੰਦੇ ਜਿਹੜੇ ਸੀਗੇ ਆਊਟਸੋਰਸ ਮਲਟੀਟਾਸਕ ਕੰਮ ਕਰ ਰਹੇ ਸੀਗੇ ਉਹਨਾਂ ਦਾ ਭਵਿੱਖ ਦਾਅ ਦੇ ਉੱਤੇ ਲਾ ਕੇ ਅੱਜ ਜਿਹੜਾ ਹੈਗਾ ਹੈ ਆਊਟਸੋਰਸ ਭਰਤੀ ਇੱਕ ਵਾਰ ਫਿਰ ਸ਼ੁਰੂ ਕਰ ਦਿੱਤੀ ਗਈ ਹੈ ਰਜਿੰਦਰਾ ਹਸਪਤਾਲ ਦੇ ਵਿੱਚ ਔਰ ਪੈਸਕੋ ਨਾਂ ਦੀ ਕੋਈ ਕੰਪਨੀ ਹੈ ਉਹਦੇ ਰਾਹੀਂ ਇੱਕ ਤਾਂ ਅਸੀਂ ਇਹਦਾ ਸਖਤ ਵਿਰੋਧ ਕਰਦੇ ਹੋਏ ਅਸੀਂ ਮੰਗ ਕਰਦੇ ਹਾਂ ਜਿਹੜੇ ਸਾਡੇ ਕੰਟਰੈਕਟ ਕਰਮਚਾਰੀ ਲੰਬੇ ਸਮੇਂ ਤੋਂ 15-15, 16-16 ਸਾਲ ਤੋਂ ਕੰਮ ਕਰ ਰਹੇ ਆ ਓਵਰੇਜ ਹੋ ਗਏ ਹੈ ਔਰ ਨਾਲ ਹੀ ਮਲਟੀ ਟਾਸਕ ਵਰਕਰ ਵੀ ਜਿਹੜੇ 7-7, 8-8 ਸਾਲ ਤੋਂ ਕੰਮ ਕਰੇ ਉਹਨਾਂ ਨੂੰ ਪੱਕੇ ਕੀਤਾ ਜਾਵੇ ਔਰ ਇਹ ਜਿਹੜੀ ਆਊਟਸੋਰਸ ਭਰਤੀ ਹੈ ਪੈਸਕੋ ਵਾਲੀ ਭਰਤੀ ਨੂੰ ਰੱਦ ਕਰਕੇ ਰੈਗੂਲਰ ਭਰਤੀ ਜਿਹੜੀ ਉਹ ਕੀਤੀ ਜਾਵੇ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਮੰਗਾਂ ਪਿਛਲੇ ਲੰਬੇ ਸਮੇਂ ਤੋਂ ਅਟਕੀਆਂ ਹੋਈਆਂ ਨੇ ਜਿਵੇਂ ਡੈਥ ਕੇਸ ਹੋ ਗਏ ਕਰਮਚਾਰੀਆਂ ਦੀਆਂ ਵਰਦੀਆਂ ਦਾ ਮਸਲਾ ਹੋ ਗਿਆ ਪ੍ਰਮੋਸ਼ਨਾਂ ਦਾ ਮਸਲਾ ਹੋ ਗਿਆ ਡੀ ਆਰਮੀ ਪੱਧਰ ਦੇ ਉੱਤੇ ਸਾਡੀਆਂ ਲਗਭਗ ਪਿਛਲੇ 2 ਸਾਲਾਂ ਦੇ ਵਿੱਚ 10 ਮੀਟਿੰਗਾਂ ਹੋ ਚੁੱਕੀਆਂ ਪਰੰਤੂ ਕੋਈ ਵੀ ਮਸਲਾ ਜਿਹੜਾ ਟਸ ਤੋਂ ਮਸ ਨਹੀਂ ਹੋਇਆ ਮੰਗਾਂ ਸਾਰੀਆਂ ਉੱਥੇ ਦੀਆਂ ਉੱਥੇ ਸਟੈਂਡ ਕਰਦੀਆਂ ਅਸੀਂ ਪੰਜਾਬ ਦੇ ਵਿੱਚ ਸਰਕਾਰ ਬੜੀਆਂ ਆਸਾਂ ਅਤੇ ਉਮੀਦਾਂ ਨਾਲ ਬਣਾਈ ਸੀ ਬਦਲੀ ਸੀਗੀ ਪਰੰਤੂ ਇਹ ਸਰਕਾਰ ਨੂੰ ਬਣਿਆ ਵੀ 1 ਸਾਲ ਤੋਂ ਉੱਤੇ ਹੋ ਗਿਆ ਪਰੰਤੂ ਜਿਹੜਾ ਪਰਨਾਲਾ ਉੱਥੇ ਦਾ ਉੱਥੇ ਹੈ ਕੋਈ ਵੀ ਮੰਗ ਹੈ ਜਿਹੜੀ ਉਹ ਹਜੇ ਤੱਕ ਮੁਲਾਜ਼ਮਾਂ ਦੀ ਸਿਰੇ ਨਹੀਂ ਲੱਗੀ ਚਾਹੇ ਉਹ ਡੀਏ ਦਾ ਮਾਮਲਾ ਹੋਵੇ ਚਾਹੇ ਉਹ ਪੇ ਕਮਿਸ਼ਨ ਦੇ ਪੈਨਿੰਗ ਮਸਲੇ ਹੋਣ ਕੋਈ ਵੀ ਮੰਗ ਹੈ ਜਿਹੜੀ ਉਹ ਮੁਲਾਜ਼ਮਾਂ ਦੀ ਹਜੇ ਤੱਕ ਹੈ ਜਿਹੜੀ ਉਹ ਮੰਨੀ ਨਹੀਂ ਗਈ ਅਸੀਂ ਵਾਰ ਵਾਰ ਚਿੱਠੀ ਪੱਤਰ ਕਰ ਰਹੇ ਹਾਂ ਪਿਛਲੇ ਦਿਨ ਵੀ ਮੰਤਰੀ ਜੀ ਨੂੰ ਮਿਲੇ ਸੀ ਉਹਨੇ ਵਿਸ਼ਵਾਸ ਦਵਾਇਆ ਸੀ ਵੀ ਜਲਦੀ ਜਿਹੜਾ ਤੁਹਾਡੇ ਨਾਲ ਮਿਲ ਬੈਠ ਕੇ ਗੱਲਬਾਤ ਕਰਕੇ ਤੁਹਾਡੀਆਂ ਮੰਗਾਂ ਮੰਨਾਂਗੇ ਪਰੰਤੂ ਅਸੀਂ ਜਿਹੜਾ ਹੈਗਾ ਅੱਜ ਸਵੇਰ ਦੇ ਵਿੱਚ ਅਸੀਂ ਇੱਕ ਨੋਟਿਸ ਫਿਰ ਇਹਨਾਂ ਨੂੰ ਭੇਜਣ ਜਾ ਰਹੇ ਹਾਂ ਜੇ ਫਿਰ ਵੀ ਗੱਲ ਨਹੀਂ ਮੰਨਦੀ ਤਾਂ ਅਸੀਂ ਜਿਹੜਾ ਹੈਗਾ ਸੰਘਰਸ਼ ਦਾ ਰਸਤਾ ਮਜਬੂਰਨ ਅਖਤਿਆਰ ਕਰਾਂਗੇ ਜਿਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਸਾਡੇ ਹਸਪਤਾਲ ਪ੍ਰਸ਼ਾਸਨ ਦੀ ਹੋਊਗੀ ਔਰ ਉੱਚ ਅਧਿਕਾਰੀਆਂ ਦੀ ਹੋਊਗੀ ਕਿਉਂਕਿ ਸਾਡੇ ਵਾਰ ਵਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਸਾਡੀ ਗੱਲਬਾਤ ਨਹੀਂ ਸੁਣੀ ਜਾ ਰਹੀ ਕੋਈ ਮੰਗ ਪੂਰੀ ਨਹੀਂ ਕੀਤੀ ਜਾ ਰਹੀ ਕਿਸੇ ਨੂੰ ਮਿਲੇ ਮੰਤਰੀ ਵੀ ਆ ਸਕਿਆ ਹਾਂ ਲਾਸਟ ਪਿਛਲੇ ਹਫ਼ਤੇ ਅਸੀਂ ਮੰਤਰੀ ਜੀ ਨੂੰ ਮਿਲੇ ਹਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਫਿਰ ਪ੍ਰਿੰਸੀਪਲ ਸਰ ਨਵੇਂ ਡਾਇਰੈਕਟਰ ਪ੍ਰਿੰਸੀਪਲ ਲੱਗੇ ਨੇ ਡਾਕਟਰ ਰਾਜਨ ਸਿੰਗਲਾ ਜੀ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਜਲਦੀ ਤੁਹਾਡੀ ਜਿਹੜੀ ਗੱਲਬਾਤ ਹੈ ਉਹ ਅਸੀਂ ਸਰਕਾਰ ਨਾਲ ਕਰਕੇ ਤੁਹਾਡੀਆਂ ਮੰਗਾਂ ਪੂਰੀਆਂ ਕਰਾਵਾਂਗੇ ਅਸੀਂ ਉਹਨਾਂ ਦੇ ਵਿਸ਼ਵਾਸ 'ਤੇ ਕਿਉਂਕਿ ਉਹਨਾਂ ਨੇ ਨਵਾਂ ਜੁਆਇਨ ਕੀਤਾ ਉਹਨਾਂ ਦੇ ਵਿਸ਼ਵਾਸ 'ਤੇ ਇਹ ਸੰਘਰਸ਼ ਰੋਕਿਆ ਸੀਗਾ ਜੇਕਰ ਫਿਰ ਵੀ ਗੱਲ ਨਹੀਂ ਬਣਦੀ ਇਹ ਸੰਘਰਸ਼ ਕੰਟੀਨਿਊ ਕਰਾਂਗੇ ਕਾਰਨ ਮੈਨੂੰ ਜਿੱਥੋਂ ਤੱਕ ਲੱਗਦਾ ਲੋਕਲ ਅਧਿਕਾਰੀਆਂ ਦਾ ਸਾਡਾ ਕਾਰਨ ਹੈ ਲੋਕਲ ਅਧਿਕਾਰੀਆਂ ਦੀ ਰਿਪੋਰਟ ਹੈ ਸਰਕਾਰ ਨੂੰ ਸਹੀ ਨਹੀਂ ਜਾ ਰਹੀ ਵੀ ਹਸਪਤਾਲ ਦਾ ਅਸਲੀ ਜਿਹੜਾ ਕਮਜ਼ੋਰੀਆਂ ਕਿੱਥੇ ਨੇ ਅਸਲੀ ਕਮਜ਼ੋਰੀ ਜਿਹੜੀ ਸਾਡੇ ਹਸਪਤਾਲ ਦੀ ਸਭ ਤੋਂ ਵੱਡੀ ਮੁਲਾਜ਼ਮਾਂ ਦੀ ਘਾਟ ਆ ਖਾਸ ਕਰਕੇ ਦਰਜਾ 4 ਅਤੇ ਟੈਕਨੀਕਲ ਕਰਮਚਾਰੀਆਂ ਦੀ ਜਿਹੜੀ ਹੈਗੀ ਆ ਹੱਦ ਤੋਂ ਵੱਧ ਘਾਟ ਆ ਨਾ ਦੇ ਬਰਾਬਰ ਕਰਮਚਾਰੀ ਨੇ ਇਸ ਕਰਕੇ ਸਾਡੀ ਜਿਹੜੀ ਸਮਝ ਇਹੀ ਬਣ ਰਹੀ ਹੈ ਵੀ ਸਾਡੇ ਜਿਹੜੇ ਅਧਿਕਾਰੀ ਨੇ ਉਹ ਸਹੀ ਰਿਪੋਰਟ ਨਹੀਂ ਕਰ ਰਹੇ ਹਾਈਕਮਾਂਡ ਨੂੰ ਜਾਂ ਸਰਕਾਰ ਨੂੰ ਸਹੀ ਰਿਪੋਰਟ ਨਹੀਂ ਹੋ ਰਹੀ ਜੇ ਸਹੀ ਰਿਪੋਰਟ ਹੋਵੇ ਤਾਂ ਮੈਨੂੰ ਪੂਰੀ ਉਮੀਦ ਆ ਵੀ ਸਰਕਾਰ ਆ ਜਿਹੜੀ ਉਹ ਵਧੀਆ ਫੈਸਲੇ ਲਵੇਗੀ